ਬਾਬਾ ਜੀ 1993 ਵਿੱਚ ਬਖਸ਼ਿਸ਼ ਕੀਤੀ ਨਾਮਦਾਨ ਦੀ। ਜ਼ਿੰਦਗੀ ਦਾ ਬਹੁਤ ਬੜਾ ਆਪਣਾ ਸਮਾਂ ਅਜਾਈਂ ਗਵਾ ਦਿੱਤਾ। ਸੇਵਾ ਦੇ ਨਾਲ ਥੋੜ੍ਹਾ ਬਹੁਤ ਜੋੜ ਰੱਖਿਆ। ਹੁਣ ਜਦੋਂ ਬਾਬਾ ਜੀ ਭਜਨ ਸਿਮਰਨ 'ਤੇ ਬੈਠਦੇ ਆ ਬਾਬਾ ਜੀ, ਕਿਉਂ ਲੰਬਾ ਸਮਾਂ ਬਹੁਤ ਹੋ ਗਿਆ। ਉਸ ਟਾਈਮ ਮੌਜੂਦਾ ਸਰਕਾਰ ਦਾ ਸਰੂਪ ਕੁਛ ਹੋਰ ਸੀਗਾ, ਬਾਬਾ ਜੀ ਹੁਣ ਕੁਛ ਹੋਰ ਹੈ। ਇਸ ਦੋ ਚਿੱਤੀ ਦੇ ਵਿੱਚ ਪਿਆ ਰਹਿੰਦਾ ਵੀ ਕਦੇ ਉਹਨੂੰ ਲਿਆਂਦਾ ਮੋਰੇ, ਕਦੇ ਉਹਨੂੰ। ਇਹ ਐਸੀ ਨੱਠ ਦੌੜ ਦੇ ਵਿੱਚ ਮੈਂ ਬੜਿਆ ਰਹਿੰਦਾ ਸੀ। ਕਿਆ ਹੱਲ ਹੈ ਬਾਬਾ ਜੀ? ਬੇਟਾ ਧਿਆਨ ਤਾਂ ਆਪਣੇ ਵੱਸ ਦੀ ਗੱਲ ਨਹੀਂ ਗੀ। ਆਪਾਂ ਤਾਂ ਸਿਰਫ ਸਿਮਰਨ ਕਰ ਸਕਦੇ। ਸਿਮਰਨ ਦੇ ਨਾਲ ਜਿਵੇਂ ਜਿਵੇਂ ਇਕਾਗਰਤਾ ਆਊਗੀ ਨਾ, ਧਿਆਨ ਆਪਣੇ ਆਪ ਆਊਗਾ। ਆਪਾਂ ਨਹੀਂ ਸੋਚਣਾ ਕਿ ਜੀ ਮੈਂ ਹਜ਼ੂਰ ਦਾ ਕਰਾਂ ਜਾਂ ਉਹਨਾਂ ਦਾ ਕਰਾਂ ਜਾਂ ਕਿਸੇ ਹੋਰ ਦਾ ਕਰਾਂ। ਧਿਆਨ ਆਊਗਾ, ਆਪਣੇ ਆਪ ਆਊਗਾ। ਸਾਡੇ ਵੱਸ ਦੀ ਗੱਲ ਨਹੀਂ ਗੀ। ਇਸ ਵਕਤ ਮਨ ਸਿਰਫ ਕਿਸੇ ਚੀਜ਼ ਨੂੰ ਪ੍ਰੋਜੈਕਟ ਕਰਦਾ ਹੈ। ਸਾਨੂੰ ਪ੍ਰੋਜੈਕਸ਼ਨ ਨਹੀਂ ਚਾਹੀਦੀ। ਸੋ ਇਸ ਕਰਕੇ ਤੁਸੀਂ ਇਸ ਦੁਬਿਧਾ ਵਿੱਚੋਂ ਨਿਕਲੋ। ਆਪਣਾ ਧਿਆਨ ਤੁਸੀਂ ਆਪਣੇ ਸਿਮਰਨ ਦੇ ਉੱਤੇ ਰੱਖੋ। ਆਪਣੇ ਆਪ ਜਿਵੇਂ ਜਿਵੇਂ ਇਕਾਗਰਤਾ ਆਊਗੀ, ਸਹੀ ਧਿਆਨ ਆਊਗਾ। ਬਾਬਾ ਜੀ ਕਦੇ ਪਹਿਲੇ ਤੁਹਾਡੇ ਸਰੂਪ ਦਾ ਧਿਆਨ ਮੋਹਰੇ ਨੂੰ ਲਿਆਂਦਾ, ਕਦੇ ਹੁਣ ਦਾ ਜੀ। ਫਿਰ ਮੈਨੂੰ ਇਸੀ ਦੁਬਿਧਾ ਜਿਹੜਾ ਟਿਕੂਗਾ ਬਸ ਉਹੀ ਅਸਲ ਹੈ। ਠੀਕ ਹੈ ਬਾਬਾ ਜੀ, ਦਇਆ ਬਖਸ਼ਿਓ, ਭਜਨ ਸਿਮਰਨ ਦੀ ਤਾਕਤ ਬਖਸ਼ਿਓ। ਬਾਬਾ ਜੀ, ਮੇਰਾ ਪਹਿਲਾ ਕੁਐਸਚਨ ਹੈ ਵੀ ਜਦੋਂ ਵੀ ਆਪਾਂ ਸਿਮਰਨ ਤੇ ਬੈਠਦੇ ਹਾਂ ਤਾਂ ਨਾਲ ਨਾਲ ਤਾਂ ਸਿਮਰਨ ਚੱਲਦਾ ਰਹਿੰਦਾ ਹੈ, ਨਾਲ ਨਾਲ ਦੁਨਿਆਵੀ ਸਿਮਰਨ ਵੀ ਚੱਲਦਾ ਰਹਿੰਦਾ ਹੈਗਾ। ਉਹਨੂੰ ਕਿਸ ਤਰ੍ਹਾਂ ਮਤਲਬ ਉਹ 'ਤੇ ਕਾਬੂ ਪਾਇਆ ਜਾਵੇ? ਕਿਉਂਕਿ ਬੇਟਾ ਦੇਖੋ, ਅਸੀਂ ਮਨ ਆਦਤ ਤੋਂ ਮਜਬੂਰ ਹੈਗਾ। ਜਿਹੋ ਜਿਹੀਆਂ ਆਦਤਾਂ ਪਾਈਆਂ ਵੀ ਹੈ ਨਾ, ਇਸ ਵਕਤ ਮਨ ਨੂੰ ਆਪਾਂ ਇਹੋ ਜਿਹੀ ਆਦਤ ਪਾਈ ਵੀ ਹੈ ਜਿਹਨੂੰ ਆਪਾਂ ਮਲਟੀਟਾਸਕਿੰਗ ਕਹਿੰਦੇ ਹਾਂ, ਕਿ ਇੱਕ ਵਕਤ 'ਚ ਧਿਆਨ ਕਿਤੇ ਹੈ, ਬੋਲ ਕਿਸੇ ਨਾਲ ਰਹੇ ਹਾਂ, ਕਰ ਕੁਛ ਹੋਰ ਰਹੇ ਹਾਂ। ਹੁਣ ਆਪਾਂ ਨੂੰ ਇਕਾਗਰਤਾ ਚਾਹੀਦੀ ਹੈ। ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਆਪਾਂ ਸਿਮਰਨ ਜ਼ੁਬਾਨ ਨਾਲ ਸ਼ੁਰੂ ਕਰਦੇ ਹਾਂ। ਜਿੰਨਾ ਚਿਰ ਜ਼ੁਬਾਨ ਦੇ ਨਾਲ ਚੱਲ ਰਿਹਾ ਨਾ, ਮਨ ਦੂਜੀਆਂ ਚੀਜ਼ਾਂ ਵੀ ਸੋਚੀ ਜਾਊਗਾ। ਮਗਰ ਜਦੋਂ ਇੱਕ ਵਾਰੀ ਮਨ ਨੇ ਸਿਮਰਨ ਨੂੰ ਚੱਕ ਲਿਆ, ਫਿਰ ਇਹ ਦੁਬਿਧਾ ਵਿੱਚ ਨਹੀਂ ਜਾਊਗਾ, ਫਿਰ ਇਹ ਆਸੇ ਪਾਸੇ ਨਹੀਂ ਜਾਊ। ਆਪਾਂ ਜ਼ੁਬਾਨ ਨਾਲ ਸਿਮਰਨ ਕਰਕੇ ਇਹੋ ਜਿਹੀ ਆਦਤ ਪਾਣੀ ਹੈ ਕਿ ਮਨ ਚੁੱਕ ਲੇ। ਔਰ ਜਦੋਂ ਮਨ ਚੁੱਕ ਲੂਗਾ ਨਾ, ਫਿਰ ਨਹੀਂ ਇਹ ਜਾਂਦਾ ਕਿਸੇ ਹੋਰ ਪਾਸੇ। ਬਾਬਾ ਜੀ, ਮੇਰਾ ਦੂਸਰਾ ਕੁਐਸਚਨ ਇਹ ਹੈ ਵੀ ਜਦੋਂ ਵੀ ਭਜਨ 'ਤੇ ਬੈਠਦੇ ਆ ਤਾਂ ਜਿਹੜੇ ਆਸਣ ਦੇ ਵਿੱਚ ਬੈਠਦੇ ਹੈਗੇ ਆ, ਜਦੋਂ ਤਾਂ ਇੰਨੀਆਂ ਆਵਾਜ਼ਾਂ ਆਉਂਦੀਆਂ ਹੈਗੀਆਂ ਅੰਦਰੋਂ ਕਿ ਮਤਲਬ ਬੈਠਣਾ ਹੀ ਮੁਸ਼ਕਿਲ ਹੋ ਜਾਂਦਾ ਹੈਗਾ। ਐਂ ਲੱਗਦਾ ਜਿਵੇਂ ਆਪਾਂ ਕਮਰੇ 'ਚ ਬੈਠੇ ਹੋਈਏ ਔਰ ਉੱਪਰ ਕੋਈ ਮਸ਼ੀਨ ਚੱਲਦੀ ਹੋਵੇ, ਇੰਨੀਆਂ ਆਵਾਜ਼ਾਂ ਆਉਂਦੀਆਂ ਹੈਗੀਆਂ। ਬੇਟਾ ਦੇਖੋ, ਜਿਵੇਂ ਜਿਵੇਂ ਮਨ ਵਿੱਚ ਇਕਾਗਰਤਾ ਆਉਂਦੀ ਹੈ ਨਾ, ਤਾਂ ਸਾਡੇ ਸੁਣਨ ਦੀ ਜਿਹੜੀ ਤਾਕਤ ਹੈ, ਅੰਦਰਲੇ ਸੁਣਨ ਦੀ ਤਾਕਤ, ਉਹ ਵੱਧ ਜਾਂਦੀ ਹੈ ਬੇਟਾ। ਸੋ ਆਪਾਂ ਕਿਸੇ ਚੀਜ਼ ਦੇ ਉੱਤੇ ਧਿਆਨ ਨਹੀਂ ਦੇਣਾ, ਆਪਾਂ ਇੱਥੇ ਧਿਆਨ ਰੱਖਣਾ ਹੈ ਬਸ। ਇਹ ਕਈ ਵਾਰੀ ਮਨ ਸਾਨੂੰ ਅਲੱਗ-ਅਲੱਗ ਪ੍ਰਭਾਵ ਅੱਗੇ ਰੱਖ ਕੇ ਸਾਨੂੰ ਉਠਾਉਣ ਦੀ ਕੋਸ਼ਿਸ਼ ਵਿੱਚ ਰਹਿੰਦਾ ਹੈਗਾ। ਜੇ ਤੁਸੀਂ ਇਕਾਗਰਤਾ ਰੱਖੋਗੇ ਅੱਖਾਂ ਦੇ ਪਿੱਛੇ, ਆਹਿਸਤਾ ਆਹਿਸਤਾ ਇਹ ਸਾਰੀਆਂ ਚੀਜ਼ਾਂ ਪਿੱਛੇ ਹਟਦੀਆਂ ਜਾਣਗੀਆਂ। ਬਾਬਾ ਜੀ, ਮੈਂ ਸਾਰੀ ਜ਼ਿੰਦਗੀ ਭਜਨ ਸਿਮਰਨ ਨਹੀਂ ਕਰ ਸਕੀ। ਬੱਚੇ ਬਹੁਤ ਛੋਟੇ ਸੀ, ਮਿਹਨਤ ਕਰਦੀ ਰਹੀ, ਪਤੀ ਦੀ ਮੌਤ ਹੋ ਗਈ ਸੀ। ਹੁਣ ਬੱਚੇ ਸੈੱਟ ਹੈ। ਮੈਂ ਚਾਹੁੰਦੀ ਹਾਂ ਮੈਂ ਹੁਣ ਭਜਨ ਸਿਮਰਨ ਕਰ ਸਕਾਂ, ਮੇਰਾ ਧਿਆਨ ਟਿਕੇ। ਬਸ ਮੇਰਾ ਇਹੀ ਸਵਾਲ ਆ, ਹੋਰ ਮੈਂ ਕੁਛ ਨਹੀਂ ਚਾਹੁੰਦੀ। ਬੇਟਾ ਇਹ ਵੀ ਸਾਡੀ ਪਲੈਨਿੰਗ ਹੈ। ਪਲੈਨਿੰਗ ਵੀ ਮਨ ਤੋਂ ਆਉਂਦੀ ਹੈ। ਮਨ ਸੋਚਦਾ ਹੈ ਕਿ ਹਲੇ ਬੱਚੇ ਛੋਟੇ ਹੈ, ਹਲੇ ਕਾਰੋਬਾਰ ਮੈਂ ਸੈੱਟ ਕਰਨਾ ਹੈ, ਹਲੇ ਆਹ ਕਰਨਾ ਹੈ, ਹਲੇ ਉਹ ਕਰਨਾ ਹੈ। ਜੇ ਇਹੋ ਜਿਹੀ ਸੋਚ ਵਿੱਚ ਲੱਗਾਂਗੇ ਨਾ, ਤਾਂ ਬੇਟਾ ਕਦੇ ਵੀ ਨਹੀਂ ਹੋਣਾ ਸਾਡੇ ਤੋਂ। ਆਪਾਂ ਭਜਨ ਸਿਮਰਨ ਕਰਨਾ ਹੈ ਇਹਨਾਂ ਸਭ ਚੀਜ਼ਾਂ ਦੇ ਬਾਵਜੂਦ, ਕਿਉਂਕਿ ਜ਼ਿੰਮੇਵਾਰੀਆਂ ਬੇਟਾ ਇਨਸਾਨ ਨਹੀਂ ਨਿਭਾ ਸਕਦਾ। ਸਾਡੇ ਵਿੱਚ ਤਾਕਤ ਨਹੀਂ ਹੈ। ਭਜਨ ਸਿਮਰਨ ਕਰਾਂਗੇ ਤਾਂ ਤਾਕਤ ਮਿਲੂਗੀ ਕਿ ਜ਼ਿੰਮੇਵਾਰੀਆਂ ਨਿਭਾ ਸਕੀਏ ਔਰ ਚੰਗੀ ਤਰ੍ਹਾਂ ਨਿਭਾ ਸਕੀਏ। ਹੁਣ ਜੋ ਹੋ ਗਿਆ ਉਹ ਤਾਂ ਹੋ ਗਿਆ। ਹੁਣ ਤੁਸੀਂ ਆਪਣੇ ਅੱਗੇ ਦੇਖੋ, ਕੋਸ਼ਿਸ਼ ਕਰੋ। ਲੱਗੇ ਬਸ ਮੇਰਾ ਧਿਆਨ ਨਹੀਂ ਬੇਟਾ, ਹੁਣ ਮਨ ਤਾਂ ਤੁਸੀਂ ਦੇਖੋ, ਜਹਾਂ ਆਸਾ ਤਹਾਂ ਵਾਸਾ। ਹੁਣ ਸਾਰੀ ਉਮਰ ਜੇ ਮੈਂ ਕਹਾਂ ਕਿ ਜੀ ਮੈਂ ਧਿਆਨ ਨਹੀਂ ਦਿੱਤਾ, ਤਾਂ ਹੁਣ ਕਿਉਂਕਿ ਇਸ ਉਮਰ 'ਚ ਮੈਨੂੰ ਅਹਿਸਾਸ ਹੋ ਗਿਆ ਤਾਂ ਇੱਕਦਮ ਧਿਆਨ ਲੱਗ ਜੇ, ਐਂ ਤਾਂ ਨਹੀਂ ਨਾ ਹੁੰਦਾ। ਹੁਣ 15-20 ਸਾਲ ਕਿਸੇ ਨੇ ਸ਼ਰਾਬ ਪੀਤੀ, ਆਪਣੀ ਸਿਹਤ ਦਾ ਸਤਿਆਨਾਸ਼ ਕਰ ਲਿਆ।
ਅਹਿਸਾਸ ਹੋਇਆ, ਡਾਕਟਰ ਕੋਲੇ ਗਿਆ, ਉਹਨੇ ਦਵਾਈ ਦਿੱਤੀ ਤਾਂ ਹਫ਼ਤੇ ਬਾਅਦ ਕੀ ਉਹਦੀ ਸਿਹਤ ਠੀਕ ਹੋ ਜਾਊਗੀ ਬੇਟਾ? ਸੋ ਆਪਾਂ ਮਨ ਨੂੰ ਕਿਸੇ ਪਾਸੇ ਲਾਤਾ, ਚੰਗਾ ਲਾਇਆ, ਮਾੜਾ ਲਾਇਆ, ਉਹ ਦੂਜੀ ਗੱਲ ਹੈ। ਮਗਰ ਜਿੰਨਾ ਚਿਰ ਹੁਣ ਆਪਾਂ ਭਗਤੀ ਕਰਕੇ ਸੱਚਾ ਧਿਆਨ ਲਗਾ ਕੇ ਮਿਹਨਤ ਨਹੀਂ ਕਰਾਂਗੇ ਨਾ, ਇਹ ਮਨ ਤਾਂ ਬਾਗੀ ਹੋਇਆ ਬੈਠਾ ਹੈਗਾ। ਹੁਣ ਇਹਨੂੰ ਸੂਤ ਅਸੀਂ ਕਰਨਾ ਹੈਗਾ, ਇਹਨੂੰ ਕਾਬੂ ਆਪਾਂ ਕਰਨਾ। ਕਰੋ। ਬਸ ਮੇਰਾ ਮਨ ਲੱਗੇ, ਬਸ ਧਿਆਨ ਟਿਕੇ ਮੇਰਾ, ਬਸ ਨਹੀਂ ਬੇਟਾ, ਹੁਣ ਆਪਾਂ ਹੀ ਲਗਾਣਾ, ਕਿਸੇ ਹੋਰ ਨੇ ਤਾਂ ਨਹੀਂ ਲਗਾਣਾ। ਠੀਕ। ਹੁਣ ਇੱਥੇ ਖੜੇ ਹੋ ਕੇ ਮੈਨੂੰ ਕਹਿਣ ਦੇ ਨਾਲ ਮਨ ਤਾਂ ਤੁਹਾਡਾ ਹੈ, ਮੇਰਾ ਤਾਂ ਨਹੀਂਗਾ। ਉਹ ਵੀ ਟਿਕਦਾ ਨਹੀਂ, ਬੈਠ ਗਿਆ ਤਾਂ ਮਨ ਕਿਤੇ ਕਿਤੇ ਦੌੜਿਆ ਫਿਰਦਾ ਬੇਟਾ, ਕਿਉਂਕਿ ਸਾਰੀ ਉਮਰ ਹੀ ਆਪਾਂ ਇਹਨੂੰ ਫੈਲਾਇਆ ਹੈਗਾ। ਜਾਂ ਤਾਂ ਆਪਾਂ ਸ਼ੁਰੂ ਚੋਂ ਹੀ ਆਪਾਂ ਆਹਿਸਤਾ ਆਹਿਸਤਾ ਇਹਨੂੰ ਇਕਾਗਰ ਕਰਦੇ। ਜਦੋਂ ਆਪਾਂ ਸਾਰੀ ਉਮਰ ਇਹਨੂੰ ਫੈਲਾਉਂਦੇ ਰਹੇ ਬਾਲ ਬੱਚਿਆਂ ਵਿੱਚ, ਪਰਿਵਾਰ ਵਿੱਚ, ਦੂਜਿਆਂ ਵਿੱਚ, ਤਾਂ ਹੁਣ ਇੱਕਦਮ ਉਹ ਕਿੱਥੋਂ ਇਕਾਗਰ ਹੋ ਜਾਊਗਾ ਬੇਟਾ? ਠੀਕ। ਦੇਖੋ, ਮੇਰਾ ਕੰਮ ਇੱਥੇ ਕਿਸੇ ਨੂੰ ਝੂਠੀ ਤਸੱਲੀ ਦੇਣ ਦਾ ਨਹੀਂ ਬੇਟਾ। ਮੇਰੇ ਵਾਸਤੇ ਤਾਂ ਬੜਾ ਆਸਾਨ ਹੈ ਕਿ ਮੈਂ ਕਹਿ ਦਿਆਂ ਘਬਰਾਓ ਨਾ, ਸਭ ਠੀਕ ਹੋ ਜਾਊਗਾ। ਨਹੀਂ ਹੋਣ ਲੱਗਾ। ਹੋਊਗਾ ਜਦੋਂ ਤੁਸੀਂ ਕਰੋਗੇ ਬੇਟਾ, ਤੁਹਾਨੂੰ ਮਿਹਨਤ ਕਰਨੀ ਪਊਗੀ। ਬਾਬਾ ਜੀ, ਜਦੋਂ ਮੈਂ ਬਹਿੰਦਾ ਕਈ ਵਾਰ ਕੰਸੈਂਟਰੇਸ਼ਨ ਨਹੀਂ ਹੁੰਦੀ ਪ੍ਰੋਪਰ, ਤਾਂ ਕੁਝ ਚੀਜ਼ਾਂ ਕਲੀਅਰ ਨਹੀਂ ਹੁੰਦੀਆਂ, ਤੇ ਲੇਕਿਨ ਹੌਲੀ ਹੌਲੀ ਜਦੋਂ ਕੰਸੈਂਟਰੇਸ਼ਨ ਵੱਧ ਜਾਂਦੀ ਹੈ ਫਿਰ ਕਲੀਅਰ ਹੋ ਜਾਂਦੀਆਂ। ਤੋ ਜਦੋਂ ਪਹਿਲਾਂ ਕਲੀਅਰ ਨਹੀਂ ਹੁੰਦਾ, ਉਦੋਂ ਕਈ ਵਾਰ ਕੁਝ ਚੀਜ਼ਾਂ ਇੱਦਾਂ ਦੀ ਹੋ ਜਾਂਦੀਆਂ ਜਿਨ੍ਹਾਂ ਬਾਰੇ ਡਾਊਟ ਰਹਿ ਜਾਂਦਾ ਮਨ ਵਿੱਚ। ਜਿਵੇਂ ਮੈਨੂੰ ਇੱਕ ਵਾਰ ਇੱਦਾਂ ਲੱਗਿਆ ਕਿ ਅੰਦਰ ਤੁਸੀਂ ਸੀਗੇ, ਕਈ ਵਾਰ ਤਾਂ ਤੁਹਾਡਾ ਚਿਹਰਾ ਐਨ ਬਿਲਕੁਲ ਕਲੀਅਰ ਦਿਖਦਾ, ਕਈ ਵਾਰ ਸਾਫ਼ ਨਹੀਂ ਦਿਖਦਾ। ਤਾਂ ਮੈਨੂੰ ਇੱਦਾਂ ਲੱਗਿਆ ਕਿ ਤੁਸੀਂ ਮੈਨੂੰ ਇੱਕ ਹੋਰ ਕੋਈ ਨਾਮ ਦਿੱਤਾ ਜਪਣ ਲਈ। ਸੋ ਬਾਬਾ ਜੀ, ਜਦੋਂ ਮੈਂ ਜਪਿਆ ਉਹ ਨਾਮ, ਇੱਕਦਮ ਕੰਸੈਂਟਰੇਸ਼ਨ ਬਹੁਤ ਜ਼ਿਆਦਾ ਬਣੀ, ਪਰ ਫਿਰ ਮੈਂ ਡਰ ਗਿਆ ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਕਿ ਮੈਨੂੰ ਤਾਂ ਇਸੇ ਨਾਮ ਤੇ ਭਰੋਸਾ ਜਿਹੜਾ ਤੁਸੀਂ ਦਿੱਤਾ। ਸੋ ਮੈਨੂੰ ਕੀ ਕਰਨਾ ਚਾਹੀਦਾ, ਮੈਨੂੰ ਸਮਝ ਲੱਗਦੀ। ਇਹਨਾਂ ਚੀਜ਼ਾਂ 'ਚ ਨਹੀਂ ਧਿਆਨ ਦੇਣਾ ਬੇਟਾ। ਜੇ ਤੁਹਾਨੂੰ ਸਮਝਾਇਆ ਗਿਆ ਹੈ, ਬੈਠ ਕੇ ਮੈਂ ਸਮਝਾਇਆ, ਸਾਰਾ ਕੁਝ ਤੁਹਾਨੂੰ ਦੱਸਿਆ ਹੈ, ਤੁਸੀਂ ਮਨ ਦੇ ਭਰਮਾਂ ਵਿੱਚ ਆ ਗਏ। ਫਿਰ ਮਨ ਤਾਂ ਅਲੱਗ-ਅਲੱਗ ਭਰਮ ਤੁਹਾਨੂੰ ਸਾਹਮਣੇ ਰੱਖੂਗਾ। ਜਿਹੜੀ ਚੀਜ਼ ਖੁਦ ਤੁਹਾਨੂੰ ਦੱਸੀ ਗਈ ਹੈ ਉਹਦੇ ਉੱਤੇ ਚੱਲੋ। ਤੁਸੀਂ ਇਹਨਾਂ ਚੀਜ਼ਾਂ ਤੇ ਧਿਆਨ ਨਹੀਂ ਦੇਣਾ, ਤੁਸੀਂ ਆਪਣੇ ਸਿਰਫ ਸਿਮਰਨ ਤੇ ਧਿਆਨ ਰੱਖੋ ਬੇਟਾ, ਜਿਹੜਾ ਸਿਮਰਨ ਦਿੱਤਾ ਗਿਆ, ਹੋਰ ਕਿਸੇ ਤੇ ਨਹੀਂ। ਠੀਕ ਹੈ ਜੀ। ਤੇ ਬਾਬਾ ਜੀ, ਦੂਸਰਾ ਕੁਐਸਚਨ ਇਹ ਹੈਗਾ, ਇੱਕ ਅਜੀਜ਼ ਆ ਮੇਰੇ ਖਾਸ, ਉਹ ਜਦੋਂ ਬਹਿੰਦੇ ਆ, ਮਤਲਬ ਧਿਆਨ ਸਾਰਾ ਕੁਝ ਲੱਗਦਾ, ਸਾਰਾ ਕੁਝ ਠੀਕ ਹੈ, ਬਿਲਕੁਲ ਕਲੀਅਰ ਦਿਖਦਾ ਸਾਰਾ ਕੁਝ, ਬਟ ਹੌਲੀ ਹੌਲੀ ਉਹਨਾਂ ਨੂੰ ਉਹੀ ਚੀਜ਼ਾਂ ਬਾਹਰ ਦਿਖਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਉਹਨਾਂ ਨੂੰ ਇਹ ਲੱਗਦਾ ਮਤਲਬ ਜਿੱਦਾਂ ਮੈਂ ਇੱਕ ਪਾਗਲ ਦੀ ਤਰ੍ਹਾਂ ਕਈ ਵਾਰ ਫੀਲ ਕਰਦਾ, ਕਿਤੇ ਮੈਂ ਇੱਦਾਂ ਕੋਈ ਪਾਗਲ ਤਾਂ ਨਹੀਂ ਹੋ ਗਿਆ, ਕੁਛ ਇੱਦਾਂ ਦਾ। ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਹਜ਼ਮ ਕਰੇ, ਜੋ ਵੀ ਹੈ ਬੇਟਾ, ਹਜ਼ਮ ਕਰੋ। ਰਸਮ ਹੈ ਬਾਈ। ਬਾਬਾ ਜੀ, ਮੇਰੀ ਇਹ ਬੇਨਤੀ ਆ ਕਿ ਮਾਲਕਾਂ ਦਇਆ ਤੇ ਬੜੀ ਕੀਤੀ ਆ, ਪਰ ਇਹੋ ਹੀ ਆ ਕਿ ਜ਼ਿੰਮੇਵਾਰੀਆਂ ਬੜੀਆਂ ਭੁਗਤਾਂ। ਬਾਬਾ ਜੀ, ਤੁਸੀਂ ਉਹਨਾਂ ਨੂੰ ਲੈ ਗਏ, ਤੇ ਬਾਬਾ ਜੀ ਮੈਂ ਕੀ ਕਰਾਂ, ਇਕੱਲੀ ਕਿੱਦਾਂ ਜ਼ਿੰਮੇਵਾਰੀਆਂ ਭੁਗਤਾਵਾਂ? ਨਹੀਂ ਬੇਟਾ, ਜੇ ਮਾਲਿਕ ਆਪਣੇ ਨਾਲ, ਜੇ ਆਪਾਂ ਨੂੰ ਇਹੋ ਜਿਹਾ ਅਹਿਸਾਸ ਹੋ ਜਾਊਗਾ ਕਿ ਮਾਲਿਕ ਦਾ ਅੰਗ ਸੰਗ ਹੈ, ਫਿਰ ਉਹ ਨਿਭਾਊਗਾ ਬੇਟਾ। ਭਜਨ ਸਿਮਰਨ ਕਰਾਂਗੇ, ਇਹੋ ਜਿਹੀ ਤਾਕਤ ਦੇਊਗਾ ਬੇਟਾ ਕਿ ਸਾਨੂੰ ਕਿਸੇ ਚੀਜ਼ ਦਾ ਫਿਕਰ ਕਰਨ ਦੀ ਲੋੜ ਨਹੀਂ ਰਹਿਣੀ। ਬਾਬਾ ਜੀ, ਬੇਟੀਆਂ ਤੁਹਾਡੀਆਂ ਦੀ ਸ਼ਾਦੀ ਕੀਤੀ, ਬਹੁਤ ਦੁਨੀਆ ਤਾਨੇ ਮਾਰਦੀ, ਬਹੁਤ ਗੱਲਾਂ ਕਰਦੀ, ਜੇ ਕੋਈ ਬੋਝ ਚੁੱਕਦਾ ਬਾਬਾ ਜੀ। ਨਹੀਂ ਬੇਟਾ, ਦੁਨੀਆ ਨੇ ਤਾਂ ਭਾਵੇਂ ਚੰਗਾ ਭਾਵੇਂ ਮਾੜਾ, ਦੁਨੀਆ ਨੇ ਤਾਂ ਫਿਰ ਵੀ ਨਹੀਂ ਬਖਸ਼ਣਾ ਬੇਟਾ। ਆਪਾਂ ਦੁਨੀਆ ਨੂੰ ਨਹੀਂ ਦੇਖਣਾ, ਆਪਾਂ ਤਾਂ ਮਾਲਿਕ ਨੂੰ ਜਵਾਬ ਦੇਣਾ। ਤੁਸੀਂ ਆਪਣੇ ਵੱਲੋਂ ਮਨ ਨੂੰ ਸ਼ਾਂਤ ਰੱਖੋ, ਆਪਣੀ ਜ਼ਿੰਮੇਵਾਰੀ ਪੂਰੀ ਕਰੋ, ਉਹ ਜ਼ਰੂਰੀ ਹੈ ਬੇਟਾ। ਬਾਬਾ ਜੀ, ਆਪਣੇ ਬੇਟੇ ਤੇ ਦਇਆ ਮਿਹਰ ਬਣਾ ਕੇ ਰੱਖਣਾ, ਬਹੁਤ ਫਿਕਰ ਚਿੰਤਾ ਕਰਦਾ, ਤੇ ਬਾਬਾ ਜੀ ਤੁਸੀਂ ਦਇਆ ਕਰਨੀ। Baba ji, if a satsangi is bearing physical and mental pain for many years and see there's no end of tunnel, what advice would you give to that satsangi? You see, all this is perception. Physical pain, mental pain, this pain, that pain, it is perception. One man's food can be another man's poison. It is how you perceive it, beta. If we take life as a learning process, we can go through everything without any harm. But if I let everything get to me, then I'm increasing my own burden. So whatever we are going through, beta, is the result or the consequence of our own actions. It is not that somebody else's burden has been given to us.
जैसी करनी वैसी भरनी. So if I have some action of mine has provoked some consequence, I have to go through that. Now the moment I say कि yes, I have to go through it, no problem, the burden will decrease. But if I start shouting and crying, it is still going to happen. But I have increased my burden. So always focus on what is the solution. We focus on the problem. You focus on the problem will become larger than life. You focus on the solution, you'll definitely get a solution. But yet we're looking for the solution for many years, but we can't get in. No. That's why. वो यही ना इससे करके बेटा, because we are focused on the problem. We are not focused on the solution. हर एक चीज का हल है बेटा. Babaji, my second question is that how do we indulge more ourselves into more meditation? Make it part of your life, beta. We have to learn to live the teachings, not just think about it, not just relegate it to the 2.5 hours of meditation. In every aspect of our life, we should be able to project the teachings. Every thought, every action should be projecting the teachings. Please give strength to do the meditation. Thank you, Babaji. ਬਾਬਾ ਜੀ ਬਹੁਤ ਸੋਹਣੀ ਫੈਮਿਲੀ ਦਿੱਤੀ, ਰਾਧਾ ਸਵਾਮੀ ਫੈਮਿਲੀ ਦਿੱਤੀ, ਬਹੁਤ ਸੋਹਣਾ ਮਾਹੌਲ ਸੀ, ਨਾਮਦਾਨ ਦੀ ਬਖਸ਼ਿਸ਼ ਕੀਤੀ। ਪਹਿਲਾਂ ਬਹੁਤ ਵਧੀਆ ਮਨ ਲੱਗਦਾ ਸੀ। ਸਾਲ ਕੁ ਬਾਅਦ ਭਜਨ ਸੇਵਨਾਂ ਵਿੱਚ ਕਮੀ ਆਉਣ ਲੱਗ ਗਈ, ਕੰਮਕਾਰ ਇੱਦਾਂ ਦੇ ਹੋ ਗਏ ਜੀ। ਅੰਦਰੋਂ ਦਰਸ਼ਨ ਕਰਨਾ ਚਾਹੁੰਦਾ ਜੀ ਤੁਹਾਡੇ। ਬੇਟਾ ਦੇਖੋ, ਜਿੰਨਾ ਚਿਰ ਬਰਤਨ ਸਾਡਾ ਗੰਦਾ ਹੈ ਨਾ, ਅਸੀਂ ਕਿਵੇਂ ਸੋਚਦੇ ਹਾਂ ਕਿ ਕੋਈ ਉਹਦੇ ਵਿੱਚ ਪਕਵਾਨ ਪਾ ਦੂਗਾ। ਬੇਟਾ ਬਰਤਨ ਸਾਫ਼ ਹੋਊਗਾ ਤਾਂ ਕੋਈ ਪਾਊਗਾ। ਬੇਟਾ ਹੁਣ ਸਾਡਾ ਧਿਆਨ ਤਾਂ ਸਾਰੀ ਦੁਨੀਆ ਵਿੱਚ ਫੈਲਿਆ ਹੋਇਆ ਹੈ, ਔਰ ਅਸੀਂ ਸੋਚਦੇ ਹਾਂ ਕਿ ਜੀ ਜਦੋਂ ਮੈਂ ਚਾਹਾਂ ਤਾਂ ਉਸ ਵਕਤ ਆ ਕੇ ਉਹ ਮੈਨੂੰ ਦਰਸ਼ਨ ਦੇ ਦੇਣ। ਪਹਿਲਾਂ ਆਪਣੇ ਆਪ ਨੂੰ ਅਸੀਂ ਉਸ ਲਾਇਕ ਤਾਂ ਬਣਾਈਏ ਬੇਟਾ ਕਿ ਕਦਰ ਕਰ ਸਕੀਏ। ਜੇ ਸਾਨੂੰ ਕਿਸੇ ਚੀਜ਼ ਦੀ ਕਦਰ ਹੀ ਨਹੀਂ ਗੀ, ਸਾਡਾ ਧਿਆਨ ਤਾਂ ਦੁਨੀਆ 'ਚ ਫੈਲਿਆ ਹੋਇਆ ਹੈਗਾ। सो चाहत और उम्मीद और थोड़ी करनी। हुण इंसान चाह तो बहुत कुछ सकता है बेटा, उम्मीदां भी बहुत लेके बैठा है, मगर करनी है तो फिर किवें काम बनू बेटा। बाबा जी मेहर करियो, अंदरों दर्शन जरूर दे। कोई ਬਾਬਾ ਜੀ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਲਾਈਫ ਦੀ ਸਾਰੀ ਪ੍ਰੋਬਲਮਸ ਚੱਲਦੇ ਹੋਏ ਮਾਲਕ ਦਾ ਧਿਆਨ ਕਰਨਾ ਚਾਹੀਦਾ ਵਾ। ਧਿਆਨ ਕਰਨ ਨਾਲ ਹੀ ਪ੍ਰੋਬਲਮਸ ਦਾ ਹੱਲ ਹੋਏਗਾ, ਅਸੀਂ ਸਹੀ ਤਰੀਕੇ ਚੱਲ ਪਾਵਾਂਗੇ। ਅਤੇ ਜੇ ਉਸ ਪਾਸੇ ਧਿਆਨ ਹੀ ਨਾ ਜਾਏ, ਲਾਈਫ ਦੀ ਪ੍ਰੋਬਲਮਸ ਰਹਿ ਗਈਆਂ ਵਾ, ਉਸ ਪਾਸੇ ਧਿਆਨ ਹੀ ਨਹੀਂ ਜਾ ਰਿਹਾ ਵਾ, ਫਿਰ ਆਪਾਂ ਧਿਆਨ ਕਰਕੇ ਆਪਣੀ ਪ੍ਰੋਬਲਮਸ ਨੂੰ ਖ਼ਤਮ ਕਿਵੇਂ ਕਰਾਂਗੇ? ਨਹੀਂ ਬੇਟਾ, ਹੁਣ ਜੇ ਕਿਸੇ ਨੂੰ ਬਿਮਾਰੀ ਹੈ, ਡਾਕਟਰ ਦਵਾਈ ਦਿੰਦਾ, ਉਹ ਕਹਿੰਦਾ ਮੈਂ ਦਵਾਈ ਤਾਂ ਲੈਣੀ ਨਹੀਂ ਗੀ, ਤੇ ਫਿਰ ਕਿਵੇਂ ਠੀਕ ਹੋਊਗਾ? ਦਵਾਈ ਲਊਗਾ ਤਾਂ ਠੀਕ ਹੋਊਗਾ। ਜੇ ਉਹ ਕਹਿੰਦਾ ਮੈਂ ਨਹੀਂ ਦਵਾਈ ਲੈਣੀ, ਤਾਂ ਛੂ ਮੰਤਰ ਤਾਂ ਕਰਕੇ ਤਾਂ ਨਹੀਂ ਬਿਮਾਰੀ ਚਲੇ ਜਾਣੀ। ਬਾਬਾ ਜੀ ਮੇਰਾ ਹਮੇਸ਼ਾ ਕਈ ਕੰਮ ਕਰਦਾ, ਕਈ ਗਲਤੀਆਂ ਕਰਦਾ, ਜਿਹੜਾ ਮਨ 'ਚ ਹਮੇਸ਼ਾ ਪਤਾ ਹੁੰਦਾ ਕਿ ਇਹ ਚੀਜ਼ ਨਹੀਂ ਸੀ ਕਰਨੀ ਚਾਹੀਦੀ, ਨਹੀਂ ਸੀ ਹੋਣੀ ਚਾਹੀਦੀ। ਆਪਣੇ ਆਪ ਹੀ ਮਨ ਨੂੰ ਸਮਝਾ ਲੈਂਦਾ ਵਾਂ ਕਿ ਐਸ ਮਜਬੂਰੀ ਕਾਰਨ ਇਹ ਕੰਮ ਕਰ ਲਿਆ, ਉਹ ਕੰਮ ਫੇਰ ਹੋ ਜਾਂਦਾ। ਬੇਟਾ ਕੋਈ ਮਜਬੂਰੀ ਨਹੀਂ, ਕੋਈ ਮਜਬੂਰੀ ਨਹੀਂ ਬੇਟਾ। ਕਰਮਾਂ ਦਾ ਜਿਹੜਾ ਕਾਨੂੰਨ ਹੈ ਨਾ, ਉਹ ਅਟਲ ਹੈ। ਗਲਤੀ ਕਰਾਂਗੇ ਬੋਝ ਪਾਊਗਾ, ਔਰ ਸਾਨੂੰ ਹਿਸਾਬ ਕਿਤਾਬ ਦੇਣਾ ਪਊਗਾ। ਇਸ ਕਰਕੇ ਬਿਹਤਰ ਇਹੀ ਹੈ ਬੇਟਾ, ਆਪਾਂ ਸੋਚ ਸਮਝ ਕੇ ਕਦਮ ਚੁੱਕੀਏ। ਨਾ ਤੁਹਾਨੂੰ ਕੋਈ ਕਰਮ ਦੇ ਸਕਦਾ, ਨਾ ਤੁਹਾਡੇ ਲੈ ਸਕਦਾ, ਮਗਰ ਜੋ ਤੁਸੀਂ ਕਰੋਗੇ ਜ਼ਰੂਰ ਭੁਗਤਣਾ ਪਊਗਾ ਬੇਟਾ। ਇਸ ਕਰਕੇ ਸੋਚ ਸਮਝ ਕੇ ਆਪਾਂ ਕਦਮ ਚੁੱਕੀਏ। ਥੈਂਕ ਯੂ ਬਾਬਾ ਜੀ। ਬਾਬਾ ਜੀ ਇਸ ਕਰੋਨਾ ਕਾਲ 'ਚ ਇੰਨਾ ਕਿਰਪਾ ਦ੍ਰਿਸ਼ਟੀ ਬਣਾ ਕੇ ਰੱਖਣ ਲਈ ਆਪਨੇ ਸੱਦਿਆ, ਸਾਨੂੰ ਦਰਸ਼ਨ ਦਿੱਤੇ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਸਾਰੀ ਸੰਗਤ ਤੇ ਪਰਿਵਾਰ ਤੇ ਕਿਰਪਾ ਦ੍ਰਿਸ਼ਟੀ ਬਣਾਏ ਰੱਖਣਾ ਤੇ ਭਜਨ ਸਿਮਰਨ ਕਰਨ ਦੀ ਸ਼ਕਤੀ ਦੇਣਾ। ਬਾਬਾ ਜੀ ਮੇਰਾ ਕੁਐਸਚਨ, ਇੱਕ ਬੇਨਤੀ ਹੈ ਜੀ। ਕੁਝ ਸੰਗਤ ਰੈਗੂਲਰ ਸਤਸੰਗ ਵੀ ਆਉਂਦੀ, ਉਹਦੇ ਵਿੱਚ ਮੇਰੇ ਮਾਤਾ ਜੀ ਵੀ ਹੈ, ਅਤੇ ਉਹ ਇਸ ਤਰ੍ਹਾਂ ਦੀ ਬਿਮਾਰੀ ਤੋਂ ਪੀੜਤ ਹੋ ਗਈ, ਕਿਵੇਂ ਅਲਜੀਮਰ ਅਤੇ ਪਾਰਕਿੰਸਨ,
ਉਹ ਬੈੱਡ ਰੀਡਨ ਹੋ ਗਏ ਕੰਪਲੀਟਲੀ, ਉਹ ਹੁਣ ਸਤਸੰਗ ਵੀ ਨਹੀਂ ਜਾ ਸਕਦੇ। ਉਹਨਾਂ ਦੀ ਇੱਛਾ ਸੀ ਵੀ ਬਾਬਾ ਜੀ ਉਹਨਾਂ 'ਤੇ ਕਿਰਪਾ ਦ੍ਰਿਸ਼ਟੀ ਕਰਨ, ਨਾਮਦਾਨ ਦੇਣ ਉਹਨਾਂ ਨੂੰ, ਪਰੰਤੂ ਉਹ ਹੁਣ ਬਿਲਕੁਲ ਵੀ ਬੈੱਡ ਰੀਡਨ ਹੋ ਗਏ, ਆ ਨਹੀਂ ਸਕਦੇ। ਇਸ ਤਰ੍ਹਾਂ ਹੋਰ ਸੰਗਤ ਵੀ ਆ। ਇਹਨਾਂ ਦੇ ਉੱਪਰ ਬਾਬਾ ਜੀ ਆਪਣੀ ਕਿਰਪਾ ਰੱਖਿਓ, ਕੋਈ ਇਸ ਤਰ੍ਹਾਂ ਦਾ ਪ੍ਰੋਸੀਜਰ ਬਣਾਓ ਵੀ ਇਹਨਾਂ 'ਤੇ ਕਿਰਪਾ ਦ੍ਰਿਸ਼ਟੀ ਹੋ ਜਾਵੇ। ਬੇਟਾ ਦੇਖੋ, ਜਿਹਨੂੰ ਮਾਲਕ ਨੇ ਦੇਣਾ ਹੈ ਨਾ, ਇਹ ਨਹੀਂ ਕਿ ਉਹਨੂੰ ਘਰ ਆ ਕੇ ਦੇਣਾ ਪੈਂਦਾ, ਉਹਨੇ ਤਾਂ 7 ਸਮੁੰਦਰ ਪਾਰ ਬੈਠੇ ਨੂੰ ਵੀ ਦੇ ਦੇਣਾ ਹੈਗਾ। ਸਾਡਾ ਦਾਇਰਾ ਛੋਟਾ ਹੈਗਾ, ਕਿਉਂਕਿ ਅਸੀਂ ਜਦੋਂ ਕਿਸੇ ਨੂੰ ਦੇਣਾ ਹੁੰਦਾ ਹੈ ਸਾਨੂੰ ਖੁਦ ਉੱਥੇ ਹਾਜ਼ਰ ਹੋਣਾ ਹੁੰਦਾ ਹੈ। ਅਸੀਂ ਸੋਚਦੇ ਹਾਂ ਕਿ ਵੀ ਰੂਹਾਨੀਅਤ ਵਿੱਚ ਵੀ ਇਸੇ ਤਰ੍ਹਾਂ ਹੋਊਗਾ। ਲਗਨ ਦੀ ਗੱਲ ਹੁੰਦੀ ਹੈ, ਪਿਆਰ ਦੀ ਗੱਲ ਹੁੰਦੀ ਹੈ, ਭਗਤੀ ਦੀ ਗੱਲ ਹੁੰਦੀ ਹੈ। ਜਿਹਦੇ ਨਾਲ ਵੀ ਵਿਸ਼ਵਾਸ ਜੋੜਿਆ ਹੈਗਾ, ਜਿਹਦੇ ਨਾਲ ਆਪਣੀ ਆਸਥਾ ਜੋੜੀ ਹੈ ਬੇਟਾ, ਉਹ ਕਦੇ ਛੱਡਦਾ ਨਹੀਂ ਗਾ। ਸੋ ਆਪਾਂ ਇਹ ਸੋਚ ਵਿੱਚ ਨਾ ਪਈਏ ਕਿ ਉਹਨਾਂ ਦਾ ਕੀ ਹੋਊਗਾ। ਮਾਲਕ ਨੇ ਸਾਰਿਆਂ ਦੀ ਸੰਭਾਲ ਕਰਨੀ ਹੈ। ਸੋ ਆਪਾਂ ਇਸ ਚੀਜ਼ ਤੋਂ ਅੱਗੇ ਵਧੀਏ, ਇਹਨਾਂ ਸੋਚਾਂ ਵਿੱਚ ਨਾ ਆਪਾਂ ਘਬਰਾਈਏ। ਬਾਬਾ ਜੀ ਬਚਪਨ ਤੋਂ ਡੇਰੇ ਦੇ ਮੌਲ ਚ ਰਿਹਾ ਜੀ। ਹੁਣ 3-4 ਸਾਲਾਂ ਤੋਂ ਇਹ ਜੇ ਫਸਿਆ ਜੀ ਕੰਮ ਕਾਜ 'ਚ, ਨਾ ਭਜਨ ਸਿਮਰਨ ਨਾ ਸੇਵਾ। ਬਾਬਾ ਜੀ ਕਿਵੇਂ ਪਾਰ ਉਤਾਰਾ ਹੋਏਗਾ? ਮਾਇਆ ਦਾ ਬਹੁਤ ਪਰਦਾ ਭਾਰੀ ਪਿਆ ਹੈ ਜੀ। ਨਹੀਂ ਬੇਟਾ, ਇਹੋ ਜਿਹੀ ਗੱਲ ਨਹੀਂ ਹੁੰਦੀ। ਆਪਾਂ ਦੇਖੋ, ਇੱਕ ਜ਼ਿੰਦਗੀ 'ਚ ਬੈਲੈਂਸ ਰੱਖਣਾ ਹੈਗਾ। ਬੈਲੈਂਸ ਰੱਖ ਕੇ ਚੱਲਾਂਗੇ ਨਾ, ਸਾਰਾ ਕੁਝ ਨਾਲ ਚੱਲੂਗਾ। ਮਗਰ ਇੱਕ ਤਰਫੇ ਹੋ ਜਾਣਗੇ, ਫਿਰ ਅੱਗੇ ਜਾ ਕੇ ਜਿਹੜੀਆਂ ਚੀਜ਼ਾਂ ਨੂੰ ਛੱਡਿਆ ਸੀ ਉਹੀ ਪਿੱਛੇ ਖਿੱਚਣਗੀਆਂ ਬੇਟਾ। ਸੋ ਇੱਕ ਬੈਲੈਂਸ ਰੱਖੋ ਬੇਟਾ। ਬਾਬਾ ਜੀ ਦਇਆ ਕਰੋ, ਬਹੁਤ ਭਾਰੀ ਫਸੇ ਪਏ। ਨਹੀਂ, ਐ ਨਹੀਂ ਕੋਈ ਫਸਿਆ ਹੁੰਦਾ ਬੇਟਾ। ਹੱਲ ਹਰੇਕ ਕੋਲੇ ਹੈਗਾ। ਜਿਹੜਾ ਹੱਲ ਚਾਹੂਗਾ ਉਹਦੇ ਕੋਲੇ ਹੱਲ ਹੈਗਾ। ਦੇਖੋ, ਇਹ ਸਾਡੀ ਝੂਠੀ ਤਸੱਲੀ ਹੈ। ਬੈਂਕ ਵਿੱਚ 5 ਰੁਪਏ ਹੈ ਜਾਂ 500 ਹੈ ਜਾਂ 5 ਲੱਖ ਹੈ ਜਾਂ 5 ਕਰੋੜ ਹੈ, ਇਹ ਤਸੱਲੀ ਹੈ। ਖਾਣੀ ਫਿਰ ਵੀ 2 ਵਕਤ ਦੀ ਰੋਟੀ ਹੈ, ਸੌਣਾ ਉਸੇ ਮੰਜੇ ਦੇ ਉੱਤੇ ਹੈ ਔਰ ਪਾਣੇ ਉਹੀ ਕੱਪੜੇ। ਹੁਣ ਮੈਂ ਆਪਣੀਆਂ ਲੋੜਾਂ ਵਧਾਈ ਜਾਵਾਂ, ਮੈਂ ਉਹਨਾਂ ਦਾ ਮੁਹਤਾਜ ਹੋ ਕੇ ਰਹਿ ਜਾਊਂਗਾ। ਰਹਿਣਾ ਫਿਰ ਵੀ ਉਹਨਾਂ। ਬਾਬਾ ਜੀ ਮੇਰੇ ਘਰ ਦੇ ਵੀ ਮੈਨੂੰ ਇਹੀ ਕਹਿੰਦੇ ਨੇ, ਕਹਿੰਦੇ ਤੂੰ ਪਲਾਟ ਲੈ ਲਿਆ, ਜੋ ਮਰਜ਼ੀ ਲੈ, ਹੈ ਤਾਂ ਮਿੱਟੀ, ਕਿਹੜਾ ਖਾਏਗਾ, ਵੀ ਤੂੰ ਘੱਟ ਕਰ ਲੈ। ਪਰ ਸਮਝ ਨਹੀਂ ਆਉਂਦੀ ਬਾਬਾ ਜੀ। ਬੇਟਾ ਫਿਰ ਬੋਝ ਸਾਨੂੰ ਚੁੱਕਣਾ ਪਊਗਾ ਜੇ ਨਹੀਂ ਸਮਝਾਂਗੇ ਤਾਂ ਬੇਟਾ। ਬਾਬਾ ਜੀ ਮੈਂ ਇਹ ਨਹੀਂ ਕਹਿੰਦਾ ਕਿ ਤਰੱਕੀ ਨਾ ਕਰੋ ਜਾਂ ਕਮਾਈ ਨਾ ਕਰੋ, ਮਗਰ ਉਹਨਾਂ ਕਰੋ ਜਿੰਨਾ ਨਿਭਾ ਸਕਦੇ ਆ, ਜਿਹਦੇ ਨਾਲ ਮਨ ਤੇ ਟੈਨਸ਼ਨ ਨਾ ਹੋਵੇ। ਜਿਹਦੇ ਨਾਲ ਮਨ ਤੇ ਟੈਨਸ਼ਨ ਹੋਊਗੀ ਫਿਰ ਉਹਦਾ ਫਾਇਦਾ ਕੀ ਹੋਇਆ ਬੇਟਾ। ਬਾਬਾ ਜੀ ਭਜਨ ਤੇ ਸਿਮਰਨ ਨੂੰ ਪੂਰਾ ਟਾਈਮ ਨਹੀਂ ਦਿੱਤਾ ਜਾ ਰਿਹਾ। ਨਹੀਂ ਬੇਟਾ, ਹੁਣ ਜੇ ਆਪਾਂ ਨਹੀਂ ਦੇਵਾਂਗੇ, ਦੇਖੋ ਬੱਚਾ ਪੜ੍ਹਾਈ ਨੂੰ ਵਕਤ ਪੂਰਾ ਨਹੀਂ ਦਿੰਦਾ, ਦੁਕਾਨਦਾਰ ਆਪਣਾ ਪੂਰਾ ਵਕਤ ਨਹੀਂ ਦਿੰਦਾ, ਨੌਕਰੀ ਤੇ ਵਕਤ ਨਹੀਂ ਦਿੰਦੇ, ਕੋਈ ਰੱਖੂਗਾ ਆਪਾਂ ਨੂੰ ਬੇਟਾ? ਫਿਰ ਬੇਟਾ ਇਹ ਤਾਂ ਲੋੜ ਤਾਂ ਸਾਡੀ ਹੈ। ਬੀਬੀ ਚੌਂਕੇ ਵਿੱਚ ਪੂਰਾ ਵਕਤ ਨਹੀਂ ਦਿੰਦੀ ਤਾਂ ਖਾਣਾ ਚੰਗੀ ਤਰ੍ਹਾਂ ਬਣੂਗਾ ਬੇਟਾ? ਸੋ ਇਹ ਤਾਂ ਆਪਣੀ ਲੋੜ ਨੂੰ ਕਰਨਾ ਬੇਟਾ। ਅਸੀਂ ਸੋਚਦੇ ਹਾਂ ਬੋਝ ਲੈ ਕੇ ਕਰਦੇ ਹਾਂ ਬੇਟਾ। ਇਹ ਬੋਝ ਨਾਲ ਨਹੀਂ, ਪਿਆਰ ਦੇ ਨਾਲ ਬੇਟਾ। ਕਿਉਂਕਿ ਜੇ ਨਹੀਂ ਕਰਾਂਗੇ ਤਾਂ ਵੈਸੇ ਹੀ ਦੁਨੀਆ ਦਾ ਸਾਹਮਣਾ ਇਨਸਾਨ ਤੋਂ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇਹਦੇ ਨਾਲ ਤਾਂ ਬੇਟਾ ਫਾਇਦਾ ਹੈਗਾ ਕਿ ਤਾਕਤ ਮਿਲੂਗੀ, ਬੋਝ ਹਲਕਾ ਹੋਊਗਾ ਔਰ ਅਸੀਂ ਆਸਾਨੀ ਦੇ ਨਾਲ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰ ਪਾਵਾਂਗੇ। ਤਾਂ ਫਾਇਦਾ ਤਾਂ ਸਾਡਾ ਹੀ ਹੋਇਆ। ਹਾਂਜੀ ਬਾਬਾ ਜੀ, ਸਿਮਰਨ ਤੋਂ ਬਾਅਦ ਭਜਨ ਦੇ ਵਿੱਚ ਕੀ ਥੋੜਾ ਟਾਈਮ ਗੈਪ ਦਿੱਤਾ ਜਾ ਸਕਦਾ? ਨਹੀਂ ਬੇਟਾ, ਇਕਾਗਰਤਾ ਮਕਸਦ ਇਹ ਕਿ ਧੁਨ ਸੁਣੇ। ਧੁਨ ਕਿਉਂ ਨਹੀਂ ਸੁਣਦੀ? ਕਿਉਂਕਿ ਸਾਡਾ ਧਿਆਨ ਬਿਖਰਿਆ ਹੋਇਆ ਹੈ। ਹੁਣ ਤੁਸੀਂ ਸਿਮਰਨ ਦੇ ਨਾਲ ਇਕਾਗਰਤਾ ਲੈ ਆਏ ਔਰ ਫਿਰ ਉੱਠ ਕੇ ਚਲੇ ਗਏ ਔਰ ਫਿਰ ਭਜਨ ਤੇ ਬੈਠੇ, ਤਾਂ ਫਿਰ ਕੀ ਮਕਸਦ ਹੋਇਆ ਬੇਟਾ? ਰਸ ਬਾਬਾ ਜੀ, ਮੇਰੇ ਹਸਬੈਂਡ ਵੀ ਸੇਵਾ ਤੇ ਜਾਂਦੇ ਨੇ, ਸਤਸੰਗੀ ਹਾਂ ਅਸੀਂ, ਬਟ ਮਤਲਬ ਇੰਨਾ ਸੇਵਾ ਕਰਨ ਦੇ ਬਾਵਜੂਦ ਵੀ ਔਰ ਭਜਨ ਸਿਮਰਨ ਤੇ ਵੀ ਪੂਰੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਦੇ ਮਨ 'ਚ ਸਟੇਬਿਲਿਟੀ ਨਹੀਂ ਹੈ ਬਿਲਕੁਲ ਵੀ। ਬਹੁਤ ਜਲਦੀ ਬੇਚੈਨ ਹੋ ਜਾਂਦੇ ਨੇ। ਮਤਲਬ ਜਿਵੇਂ ਇੱਕ ਇੰਨੀ ਦੇਰ ਤੋਂ ਆਪਾਂ ਜੁੜੇ ਹੋਏ ਹਾਂ ਇੱਥੇ, ਤੁਹਾਡੇ ਦਰਸ਼ਨ ਵੀ ਕਰਦੇ ਹਾਂ, ਤੇ ਸਾਡੇ ਮਨ 'ਚ ਚੈਨ ਕਿਉਂ ਨਹੀਂ ਹੈ? ਮਤਲਬ ਨਹੀਂ ਬੇਟਾ, ਆਪਾਂ ਪਰਖਾਂ 'ਚ ਨਹੀਂ ਪੈਣਾ। ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ ਕਿ ਘਰ ਦਾ ਮਾਹੌਲ ਇਹੋ ਜਿਹਾ ਬਣਾਓ, ਠੀਕ ਹੈ ਨਾ, ਕਿ ਸਾਰੇ
ਸੁੱਖ ਦੇ ਨਾਲ ਚੱਲਣ। ਹੁਣ ਕੀ ਉਹਨਾਂ ਦੇ ਮਨ ਦੇ ਉੱਤੇ ਬੋਝ ਹੈ ਜਾਂ ਕਿਸ ਚੀਜ਼ ਦੇ ਨਾਲ ਉਲਝੇ ਹੋਏ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਨਹੀਂ ਉਹਨਾਂ ਨੂੰ ਕੋਈ ਹੋਰ ਬੋਝ ਦੇਣਾ। ਪ੍ਰਮਾਤਮਾ ਜਦੋਂ ਆਪਣੀ ਦਇਆ ਕਰੋ ਬੱਚਿਆਂ ਤੇ, ਉਹਨਾਂ ਦੇ ਵੀ ਦਾਮ ਦੀ ਬਖਸ਼ਿਸ਼ ਕਰੋ, ਅਸੀਂ ਭਜਨ ਸਿਮਰਨ ਕਰ ਸਕੀਏ, ਸਾਨੂੰ ਇਹਨਾਂ ਬਲ ਬਖਸ਼ੋ। ਬਾਬਾ ਜੀ ਕਿਸ ਕਿਸ ਗੱਲ ਦਾ ਤੁਹਾਡਾ ਸ਼ੁਕਰੀਆ ਕਰਾਂ, ਇੰਨਾ ਵਧੀਆ ਤੁਸੀਂ ਮੌਕਾ ਦਿੱਤਾ ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ। ਇੰਨਾ ਵਧੀਆ ਫੈਮਿਲੀ ਦਿੱਤੀ, ਮੇਰੇ ਹਸਬੈਂਡ ਸਾਰੇ ਮੈਨੂੰ ਬਹੁਤ ਜ਼ਿਆਦਾ ਮੇਰੇ ਨਾਲ ਉਹ ਕਰਦੇ ਨੇ, ਕੋਆਪਰੇਟ ਕਰਦੇ ਨੇ ਬਾਬਾ ਜੀ। ਉਹਨਾਂ ਨੇ ਨਾਮਦਾਨ ਨਹੀਂ ਲਿਆ ਹੈ ਪਰ ਮੇਰੇ ਨਾਲ ਬਹੁਤ ਕੋਆਪਰੇਟ ਕਰਦੇ ਨੇ ਬਾਬਾ ਜੀ। ਉਹ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਬਾਬਾ ਜੀ ਜਦੋਂ ਵੀ ਮੈਂ ਭਜਨ ਸਿਮਰਨ ਤੇ ਬੈਠਦੀ ਹਾਂ ਤਾਂ ਪੌਣੇ ਕੁ ਘੰਟੇ ਬਾਅਦ, ਅੱਧੇ ਪੌਣੇ ਘੰਟੇ ਬਾਅਦ ਮੈਨੂੰ ਅੰਦਰੋਂ ਬਹੁਤ ਡਰ ਲੱਗਣ ਲੱਗ ਜਾਂਦਾ ਹੈ, ਬਹੁਤ ਜ਼ਿਆਦਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਕੀ ਨਾ, ਮੈਨੂੰ ਬਹੁਤ ਡਰ ਲੱਗਦਾ ਹੈ ਬਾਬਾ ਜੀ। ਫਿਰ ਮੈਨੂੰ ਉਸੇ ਟਾਈਮ ਉੱਠਣਾ ਪੈਂਦਾ ਹੈ। ਬੇਟਾ ਡਰਨ ਦੀ ਲੋੜ ਨਹੀਂ ਗੀ, ਇਹ ਮਨ ਦੀ ਚਾਲ ਹੈ, ਠੀਕ ਹੈ ਨਾ। ਜਦੋਂ ਆਪਾਂ ਜਿੰਨੀ ਤਰੱਕੀ ਕਰਾਂਗੇ ਮਨ ਕੁਛ ਨਾ ਕੁਛ ਪ੍ਰਭਾਵ ਜਾਂ ਕੁਛ ਨਾ ਕੋਈ ਚੀਜ਼ ਸਾਡੇ ਸਾਹਮਣੇ ਰੱਖ ਦੂਗਾ ਕਿ ਆਪਾਂ ਉੱਠ ਜੀ। ਹੁਣ ਆਪਾਂ ਕਿਸੇ ਵੀ ਬੇਗਾਨੇ ਮੁਲਕ ਜਾਈਏ ਜਿੱਥੇ ਕਦੇ ਪਹਿਲਾਂ ਗਏ ਨਹੀਂ ਗਏ, ਥੋੜ੍ਹਾ ਜਿਹਾ ਇਨਸਾਨ ਘਬਰਾ ਤਾਂ ਜਾਂਦਾ ਹੀ ਹੈ ਬੇਟਾ, ਮਗਰ ਹੁੰਦਾ ਤਾਂ ਕੁਛ ਨਹੀਂ ਗਾ। ਸੋ ਇਸ ਕਰਕੇ ਬੇਟਾ ਜੇ ਆਪਾਂ ਭਜਨ ਸਿਮਰਨ ਕਰਾਂਗੇ, ਤਸੱਲੀ ਦੇ ਨਾਲ ਕਰਾਂਗੇ, ਹੋਣਾ ਕੁਛ ਨਹੀਂ ਗਾ। ਭਜਨ ਸਿਮਰਨ ਵਿੱਚ ਕੁਛ ਨਹੀਂ ਹੋ ਸਕਦਾ ਬੇਟਾ, ਇਹ ਸਿਰਫ ਮਨ ਪ੍ਰਭਾਵ ਪਾਉਂਦਾ ਤੁਹਾਨੂੰ ਡਰਾਉਣ ਵਾਸਤੇ। ਬਾਬਾ ਜੀ ਮੇਰੇ ਸਵਾਸ ਸਿਮਰਨ ਨਾਲ ਜੋੜ ਦਿਓ, ਬਸ ਮੈਨੂੰ ਸਵਾਸ ਸਿਮਰਨ ਚਾਹੀਦਾ ਹੈ। ਔਰ ਉਹ ਦੋ ਬਾਬਾ ਜੀ ਜੋ ਤੁਹਾਨੂੰ ਮਨਜ਼ੂਰ ਹੋਵੇ, ਜੋ ਮੈਨੂੰ ਹੋਵੇ, ਮਤਲਬ ਉਹ ਚੀਜ਼ ਨਾ ਦੋ ਜਿਹੜਾ ਮੈਨੂੰ ਤੁਹਾਡੇ ਤੋਂ ਦੂਰ ਲੈ ਕੇ ਜਾਵੇ। ਬਾਬਾ ਜੀ ਮੇਰੇ ਮੰਮੀ ਡੈਡੀ ਸਾਰੇ ਥੋੜੇ ਦਰਸ਼ਨ ਕਰਨ ਵਾਸਤੇ ਤੜਫ ਰਹੇ ਨੇ, ਥੋੜਾ ਦਰਸ਼ਨ ਦਿਓ। ਅੱਜ ਇੰਨੀ ਖੁਸ਼ ਹੈ, ਐਂ ਜੀ ਕਰਦਾ ਵੀ ਨੱਚ ਲਵਾਂ। ਬੇਟਾ ਤੁਸੀਂ ਮੈਨੂੰ ਐਂ ਕਹਿੰਦੇ ਹੋ ਜਿਵੇਂ ਮੈਂ ਹੀ ਬੰਦ ਕੀਤਾ ਹੁੰਦਾ। ਹੁਣ ਸਰਕਾਰ ਦੇ ਕਾਨੂੰਨਾਂ ਦੀ ਉਲੰਘਣਾ ਤਾਂ ਨਹੀਂ ਨਾ ਕਰ ਸਕਦੇ ਆਪਾਂ। ਹਾਂਜੀ ਹਾਂ ਬਾਬਾ ਜੀ, ਇਹ ਤਾਂ ਹੈ। ਠੀਕ ਹੈ ਨਾ। ਹੁਣ ਆਪਾਂ ਕਹੀਏ ਕਿ ਜੀ ਸਾਡੇ ਕੀ ਕਹਿੰਦੇ ਸਰਸੰਗੀਆਂ ਨੂੰ ਤਾਂ ਦਰਸ਼ਨ ਮਿਲ ਜਾਣ ਤਾਂ ਬਾਕੀ ਜਿਹੜੇ ਹੈਗੇ ਆ ਉਹ ਆਪਣੇ ਘਰੇ ਬੈਠੇ ਰਹਿਣ, ਤਾਂ ਫਿਰ ਐਂ ਤਾਂ ਨਹੀਂ ਨਾ ਹੋ ਸਕਦਾ। ਨਹੀਂ, ਹਾਂਜੀ। ਸੋ ਇਸ ਕਰਕੇ ਬੇਟਾ ਜਦੋਂ ਮੌਕਾ ਹੋਊਗਾ ਜ਼ਰੂਰ ਉਹ ਵੀ ਹੋ ਜਾਊਗਾ। ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਬਾਬਾ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮੈਨੂੰ ਇਸ ਲਾਇਕ ਬਣਾਉਣ ਨੂੰ, ਤੁਹਾਡੇ ਸਾਹਮਣੇ ਕੁਝ ਬੇਨਤੀ ਕਰ ਸਕਾਂ। ਬਾਬਾ ਜੀ ਮੈਂ ਪੁੱਛਣਾ ਚਾਹੁੰਦਾ ਕਿ ਆਪਣੇ ਪਿਛਲੇ ਜਨਮਾਂ ਦਾ ਹਿਸਾਬ ਕਿਤਾਬ ਪਿਛਲੇ ਜਨਮਾਂ ਵਿੱਚ ਕਿਉਂ ਨਹੀਂ ਖਤਮ ਹੁੰਦਾ, ਇਸ ਜਨਮ ਵਿੱਚ ਕਿਉਂ ਹੁੰਦਾ ਆ ਕੇ? ਉਹ ਬੋਝ ਇੰਨਾ ਹੁੰਦਾ ਕਿ ਕਿਵੇਂ ਖਤਮ ਕਰ ਲੇਗਾ। ਜੇ ਤਾਂ ਥੋੜਾ ਹੋਵੇ ਤਾਂ ਖਤਮ ਹੋ ਜਾਊਗਾ, ਜੇ ਇੰਨਾ ਜ਼ਿਆਦਾ ਹੋਊਗਾ ਤਾਂ ਕਿਵੇਂ ਖਤਮ ਹੋਊਗਾ ਬੇਟਾ। ਜੇ ਤੁਸੀਂ ਕਰਜ਼ਾ ਲਿੱਤਾ ਬੈਂਕ ਤੋਂ ਜੀ, ਕਮਾਈ ਕਰਜ਼ਾ ਤੁਸੀਂ ਲੈ ਲਿਆ ਲੱਖਾਂ ਦਾ, ਕਮਾਈ ਤੁਹਾਡੀ ਹੈਗੀ ਹੈ 100 'ਚ ਜਾਂ ਹਜ਼ਾਰਾਂ ਵਿੱਚ, ਤਾਂ ਵਕਤ ਤਾਂ ਲੱਗੂਗਾ ਨਾ। ਹਾਂਜੀ। ਤੇ ਫਿਰ ਜੇ ਆਪਾਂ ਕਰਮ ਘੱਟ ਹੋਣਗੇ ਤਾਂ ਪੂਰੇ ਹੋ ਜਾਣਗੇ, ਜੇ ਆਪਾਂ ਕਰਮਾਂ ਦਾ ਸਿਲਸਿਲਾ ਹੀ ਇੰਨਾ ਭਾਰੀ ਬਣਾ ਲਿਆ ਤਾਂ ਫਿਰ ਵਕਤ ਲੱਗਦਾ ਬੇਟਾ। ਬਾਬਾ ਮੇਰਾ ਸੈਕਿੰਡ ਕੁਐਸਚਨ ਇਹ ਹੈ ਕਿ ਜਦੋਂ ਆਪਾਂ ਕਿਸੇ ਨੂੰ ਦਾਨ ਜਾਂ ਕਿਸੇ ਨੂੰ ਦਸਵੰਧ ਕੱਢ ਕੇ ਦਿੰਦੇ ਆ, ਜੋ ਕੋਈ ਦੁਰਵਰਤੋਂ ਕਰਦਾ, ਕੀ ਉਹਦੇ ਵਿੱਚ ਆਪਾਂ ਭਾਗੀਦਾਰ ਬਣਦੇ? ਸੋਚ ਸਮਝ ਕੇ ਦਿਓ ਬੇਟਾ, ਥੋੜਾ ਜਿਹਾ ਸੋਚ ਸਮਝ ਕੇ ਦਿਓ ਬੇਟਾ। ਹੁਣ ਜੇ ਆਪਾਂ ਕਿਸੇ ਦੀ ਮਦਦ ਕਰਤੀ, ਉਹਨੇ ਪੈਸੇ ਲੈ ਕੇ, ਸ਼ਰਾਬ ਲੈ ਕੇ ਜਾਂ ਘਰੇ ਜਾ ਕੇ ਬੀਵੀ ਨੂੰ ਕੁੱਟਦਾ, ਬੱਚਿਆਂ ਨੂੰ ਕੁੱਟਦਾ, ਤੇ ਫਿਰ ਸਾਡੇ ਉੱਤੇ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ। ਠੀਕ ਹੈ ਬਾਬਾ ਜੀ। ਬਾਬਾ ਜੀ ਮੇਰਾ ਕਿਆ ਬਾਹਰ ਦਾ ਸੁਪਨਾ ਪੂਰਾ ਹੋਊਗਾ? ਬਾਹਰ ਦਾ ਸੁਪਨਾ? ਕੈਨੇਡਾ ਜਾਣ ਦਾ। ਬੇਟਾ ਇਨਸਾਨ ਸੁਪਨੇ ਤਾਂ ਬਥੇਰੇ ਦੇਖਦਾ ਹੈ, ਅਸਲੀਅਤ ਇੱਕੋ ਹੀ ਹੈ, ਮਾਲਕ। ਠੀਕ ਹੈ ਨਾ। ਇਸ ਕਰਕੇ ਮਾਲਕ ਦਾ ਦਰ ਨਹੀਂ ਆਪਾਂ ਛੱਡਣਾ ਬੇਟਾ। ਔਰ ਜਿੱਥੇ ਮਾਲਿਕ ਰੱਖੂਗਾ ਉੱਥੇ ਖੁਸ਼ ਰਹਿਣਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਕੋਸ਼ਿਸ਼ ਨਾ ਕਰੋ, ਕਰੋ, ਮਗਰ ਜਿੱਥੇ ਉਹ ਚਾਹੂਗਾ ਆਪਾਂ ਨੂੰ ਤਾਂ ਉਹਦੀ ਖੁਸ਼ੀ ਵਿੱਚ ਖੁਸ਼ੀ ਹੋਣੀ ਚਾਹੀਦੀ ਹੈ ਬੇਟਾ। ਦੇਖੋ ਜਦੋਂ ਤੋਂ ਇਨਸਾਨ ਸ੍ਰਿਸ਼ਟੀ 'ਚ ਆਇਆ ਨਾ, ਇਹਨੇ ਆਪਣੀ ਚਾਹਤ ਜ਼ਿਆਦਾ ਅਹਿਮ ਮੰਨੀ, ਗਲਤ ਚੀਜ਼ਾਂ ਮੰਨ ਕੇ ਬੈਠ ਗਏ, ਇਸੇ ਕਰਕੇ ਕਰਮ ਕਾਂਡ ਵਿੱਚ ਫਸ ਗਏ। ਤੇ ਜੇ ਆਪਾਂ ਭਾਣੇ 'ਚ ਰਹੇ ਹੁੰਦੇ ਤਾਂ ਫਿਰ ਆਪਣੀ ਕਾਹਦੀ ਜ਼ਿੰਮੇਵਾਰੀ, ਆਪਣੇ ਕਿਹੜੇ ਕਰਮ ਹੈ ਬੇਟਾ। ਸੋ ਠੀਕ ਹੈ, ਕਈ ਵਾਰੀ ਕਈ ਸੋਚਾਂ ਆਉਂਦੀਆਂ, ਮਗਰ ਰਹਿਣਾ ਉਹਦੇ ਭਾਣੇ 'ਚ ਹੈ ਔਰ ਉਹਦੇ ਨਾਲ ਜੁੜ ਕੇ ਰਹਿਣਾ ਬਸ। अपनी भजन सिमरन बनाए रखियो। रात